वाहे गुरु साहेब जियो अमृत बाणी हर हर तेरी सुन सुन होवे परम गत मेरी जलन बुझी शीतल होए मनुआ सतगुर का दर्शन पाए जीओ बाणी गुरु गुरु है बाणी विच बाणी अमृत सारे बाणी गुर बाणी कह सेवक जन मन परतख गुरु निस्तारे कहां बुद्ध प्रभ तुच्छ हमारी बरन सके मेहमान जो तिहारी हम ना सकत कर सिफत तुम्हारी आप ली हो तुम कथा सुधारी हम ना सकत कर सिफत तुम्हारी आप ले हो तुम कथा सुधारी सतनाम श्री वाहे गुरु साहिब जीओ एक ओंकार सतनाम करता पुरख निर्भउ निर्वैर अकाल मूरत अजूनी सैभं गुर प्रसाद जप आद सच जुगाद सच है भी सच नानक होसी भी सच आद सच जुगाद सच है भी सच नानक होसी भी सच एक ओंकार वाहिगुरु जी का खालसा वाहिगुरु जी की फतेह परम सन्मान योग गुरु की साजी नवाजी गुरु का खास रूप गुरु खालसा गुरसंगत जीओ आपा सरबत गुरु कीआं संगतां सतगुरु साहिबान जी दी पावन हजूरी दे अंदर पहुँच करके
पावन अमृत वेले दे दीवाना दे विच हाजरियां भर रहे हाँ। जो पावन पवित्र गुरबाणी दी लड़ीवार कथा चल रही है, जिस दे अंदर सतगुरु साहबान जी दे वल्लों बख्शिश कीते होए पावन बीज मंत्र दी जिहड़ी विचार है कई रोज तो चलदी आ रही है, क्योंकि ये जिहड़ी बाणी है इस बाणी दी एक बुद्धि दे राही व्याख्या कर पाउणी ये संभव नहीं है। क्यों संभव नहीं है? क्योंकि जिवें परमेश्वर वाहिगुरु दे जिहड़े गुण हन उन्हां नूं सिर्फ अपनी बुद्धि दे अनुसार समझिया जा सकता है, गाया जा सकता है। ये भी परमेश्वर वाहिगुरु दे हिरदे दे विच्चों पैदा हुई पावन पवित्र बाणी है, जिस बाणी दी बाबत आपां बचन पढ़े हन कि अमृत बाणी हर हर तेरी, कि ये जिहड़ी पावन पवित्र गुरबाणी है ये हरि परमेश्वर वाहिगुरु दे हिरदे दे विच्चों पैदा हुई पावन बोली पावन बोल हन। ते नाल इस दी महानता यह है कि यह सानू अमृत मृत्यु तो रहत करन वाली है, जेड़े साडे जीवन नू मरण दा मुक जान दा जेड़ा भेद जेड़ा डर पिया होया है ये बाणी उस डर भय नू खत्म करन वाली है। ते नाल इस दे नाल हुंदा की है कि सुन सुन होवे परम गत मेरी, कि इस पावन गुरबाणी दा पाठ गुरबाणी दा कीर्तन गुरबाणी दी कथा विचार जे सुनी जावे ते जेड़ी मुक्ति दी प्राप्ति है वह हो जाना करदी है। नाल सतगुरु जी उपदेश करदे हन कि जलन बुझी शीतल होए मनुआ, साढ़े मना दे अंदर जिहड़ी तृष्णा दी काम क्रोध आदक दी जिहड़ी अग बल रही है इस पावन पवित्र गुरबाणी दी बख्शिश दे नाल जिवें तपदी होई लोह दे उपर पानी पाउण करके लोह ठंडी होनी शुरू हो जाती है, उसे प्रकार जिवें जिवें मनुख इस बाणी दा धारणी हुंदा जांदा है, क्योंकि एक गल स्पष्ट रूप दे विच आपां जानदे हां जे किसी गलास दे विच पानी गंदला होवे ते उस नूं साफ करन दे कई ढंग तरीके हुंदे आ, उन्हां दे विच्चों एक ये है कि उस दे विच्चों जे गंदगी कढ़नी होवे ते जेड़ा चंगा साफ पानी है वह वधेरे पाउणा शुरू कर देना करो। उसे प्रकार जे साडा मन बुराइयां दे नाल विशियां विकारां दे नाल खचित हो रहा है भरिया होया है तां इस दा समाधान यह है कि इस दे विच जेड़ा अमृत नाम रूपी बाणी दा ये पानी है इस नूं पाउण करके जेड़ा पापां दा विशियां विकारां दा गंदला पानी है वह अपने आप घटना प्रारंभ हो जाएगा। सतगुरु साहबान जी आखते हैं कि जलन बुझी शीतल होए मनुआ, सतगुर का दर्शन पाए जियो। सतगुरु साहबान जी दे जिहड़े दर्शन दिदारे, एक तां आपां जिवें दरबार साहिब दे विच आ करके करदे हां, एक जिहड़े दर्शन दिदारे हन उह हुंदे हन पावन बाणी दे राहीं, जिहड़ा गुरु दा उपदेश पढ़ना पढ़ के उस नूं समझना ते उस नूं जीवन दे विच कमाउणा शुरू करना ये भी एक गुरु दे पावन दर्शन दिदारे हन।
इत्थे ही उन्हां दर्शनां दी जिहड़ी गल है उह होण जा रही है ते उन्हां दर्शनां दे नाल सानूं फल की प्राप्त हुंदा है जलन बुझी शीतल होए मनुआ। सानू जिहड़ी दूसरियां दी बुराई करन दी जिहड़ी तृष्णा है साढ़े मन दे विच उठण वालियां जिन्नियां भी वासनावां हन जे इन्हां नूं कोई मिटा सकदी है तां उह है परमेशर वाहिगुरू दी रब्बी बाणी और परमेशर वाहिगुरू दा नाम। आपां जिहड़ी इक ओंकार दी जिहड़ी विचार करदे आ रहे हां ते विचार करदिआं करदिआं जिवें गुरमत दे अंदर सानू पावन गुरबाणी दे राहीं इह समझ आउंदी है कि किरतम नाम कथे तेरे जिहबा सत नाम तेरा परा पूरबला, कि इह जिहड़ी जिहबा है परमेशर वाहिगुरू दे जिहड़े किरतम नाम हन। किरतम नाम उन्हां नूं आखिया जांदा है जिन्हां दे विच परमेशर वाहिगुरू दे सिफाती नाम आउंदे आ, जिहड़े किसे कारण करके किसे सिफत करके, जिवें श्री कृष्ण जी ने अपनी चीची दे उपर जिहड़ा पहाड़ चुकिया ते उन्हां दा नाम पै गया गोवर्धन धारी, जिवें उह सांवले रंग दे सन ते उन्हां नूं श्याम उन्हां दा जिहड़ा नाम है उह पै जाणा कीता। सो कहण तों भाव है कि परमेशर वाहिगुरू दे जिहड़े नाम हन ਉਹ ਕਿਸੇ ਸਿਫਤ ਕਰਕੇ ਕਿਸੇ ਕਾਰਨ ਕਰਕੇ ਜਿਹੜੇ ਨਾਮ ਪਏ ਹਨ ਉਹਨਾਂ ਨੂੰ ਕਿਰਤਮ ਨਾਮ ਆਖਿਆ ਜਾਂਦਾ ਹੈ। ਪਰ ਇਸ ਦੇ ਉਲਟ ਜਿਹੜਾ ਪਰਮੇਸ਼ਰ ਵਾਹਿਗੁਰੂ ਦਾ ਜਿਹੜਾ ਪਰਾ ਪੂਰਬਲਾ ਨਾਮ ਹੈ, ਭਾਵ ਜਿਹੜਾ ਹਮੇਸ਼ਾ ਰਹਿਣ ਵਾਲਾ ਨਾਮ ਹੈ, ਉਹ ਹੈ ਸਤ ਨਾਮ। ਇਹ ਗੁਰਮਤਿ ਦਾ ਸਿਧਾਂਤ ਹੈ ਕਿ ਜਿਹੜਾ ਸਤ ਨਾਮ ਹੈ ਇਹ ਪਰਮੇਸ਼ਰ ਵਾਹਿਗੁਰੂ ਦਾ ਹਮੇਸ਼ਾ ਰਹਿਣ ਵਾਲਾ ਨਾਮ ਹੈ, ਕਿਉਂਕਿ ਇਸ ਦੇ ਸਾਹਮਣੇ ਅਰਥ ਇਹ ਹਨ ਕਿਉਂਕਿ ਵਾਹਿਗੁਰੂ ਜਿਹੜਾ ਸ਼ਬਦ ਹੈ ਇਹ ਉਦੋਂ ਪੈਦਾ ਹੁੰਦਾ ਜਦੋਂ ਇਹ ਜਿਹੜੇ ਮਨੁੱਖ ਹਨ ਪਰਮੇਸ਼ਰ ਵਾਹਿਗੁਰੂ ਦਾ ਨਾਮ ਜਪਣ ਵਾਲੇ ਜਿਹੜੇ ਪਿਆਰੇ ਹਨ ਜਦੋਂ ਉਹ ਜਪਦੇ ਹਨ ਅਤੇ ਜਪਦਿਆਂ ਜਪਦਿਆਂ ਹੈਰਾਨ ਹੁੰਦੇ ਹਨ ਅਤੇ ਜਦੋਂ ਪਰਮੇਸ਼ਰ ਵਾਹਿਗੁਰੂ ਗਿਆਨ ਦੇ ਰਾਹੀਂ ਸਾਡੀ ਅਗਿਆਨਤਾ ਨੂੰ ਮੇਟਦਾ ਹੈ ਉਦੋਂ ਵਾਹਿਗੁਰੂ ਜਿਹੜਾ ਨਾਮ ਹੈ ਉਹ ਪੈਦਾ ਹੁੰਦਾ ਹੈ। ਪਰ ਜਿਸ ਵੇਲੇ ਮਨੁੱਖ ਹੋਵੇ ਹੀ ਨਾ, ਵਾਹਿਗੁਰੂ ਦਾ ਨਾਮ ਜਪਣ ਵਾਲਾ ਕੋਈ ਹੋਵੇ ਹੀ ਨਾ, ਉਦੋਂ ਵਾਹਿਗੁਰੂ ਸ਼ਬਦ ਨਹੀਂ ਹੁੰਦਾ, ਉਦੋਂ ਹੁੰਦਾ ਹੈ ਸਤ ਨਾਮ। ਭਾਵ ਸਤ ਦਾ ਅਰਥ ਹੈ ਕਿ ਹਮੇਸ਼ਾ ਰਹਿਣ ਵਾਲਾ, ਨਾਮ ਦਾ ਅਰਥ ਹੈ ਹੋਂਦ। ਸਾਡੀ ਮਨੁੱਖਾਂ ਦੀ ਜਿਹੜੀ ਹੋਂਦ ਹਸਤੀ ਹੈ ਉਹ ਛਿਨ ਭੰਗਰ ਹੈ, ਥੋੜ੍ਹੇ ਸਮੇਂ ਦੇ ਵਿੱਚ ਨਾਸ਼ ਹੋਣ ਵਾਲੀ ਹੈ। ਪਰ ਉਸ ਵਾਹਿਗੁਰੂ ਦੀ ਜਿਹੜੀ ਹੋਂਦ ਹਸਤੀ ਹੈ, ਵਿਰਾਜਮਾਨਤਾ ਜਿਹੜੀ ਹੈ ਉਹ ਸੱਚ ਮੈਨੇ ਹਮੇਸ਼ਾ ਰਹਿਣ ਵਾਲੀ ਹੈ। ਤ੍ਰੈ ਅਕਾਲ ਅਬਾਧ ਸਰੂਪ ਹੋਣ ਕਰਕੇ ਉਸ ਦਾ ਹਮੇਸ਼ਾ ਰਹਿਣ ਵਾਲਾ ਜਿਹੜਾ ਨਾਮ ਹੈ ਉਹ ਸਤ ਨਾਮ ਪੈ ਜਾਣਾ ਕੀਤਾ। ਇਹ ਹੈ ਗੁਰਮਤਿ ਦੀ ਸਿੱਖਿਆ। ਜਿਹੜੇ ਮੁਸਲਮਾਨਾਂ ਵੀਰਾਂ ਦੇ ਜਿਹੜੇ ਧਰਮ ਗ੍ਰੰਥ ਹਨ ਉਹਨਾਂ ਦਾ ਜਿਹੜਾ ਮਤ ਹੈ ਉਹ ਮੰਨਦੇ ਹਨ ਕਿ ਜਿਵੇਂ ਸਾਡੇ ਅੰਦਰ ਪਰਾ ਪੂਰਬਲਾ ਜਿਹੜਾ ਨਾਮ ਉਹ ਸਤ ਨਾਮ ਹੈ, ਉਹ ਮੰਨਦੇ ਹਨ ਖੁਦਾ ਕਿ ਜਿਹੜਾ ਖੁਦ ਤੋਂ ਪੈਦਾ ਹੋਵੇ, ਖੁਦ ਤੋਂ ਨਾਸ਼ ਹੋਵੇ, ਖੁਦ ਨੂੰ ਮੇਟ ਦੇਵੇ ਉਸ ਦਾ ਨਾਮ ਹੈ ਖੁਦਾ। ਅਤੇ ਜਿਹੜੇ ਉਹਨਾਂ ਦੇ ਧਰਮ ਗ੍ਰੰਥ ਹਨ ਉਹ ਇੱਕ ਆਪਾਂ ਸ਼ਬਦ ਜਾਣਦੇ ਹਾਂ ਤਸਬੀ। ਜਿਹੜਾ ਤਸਬੀ ਸ਼ਬਦ ਹੈ ਜਿਸ ਨੂੰ ਆਪਾਂ ਮਾਲਾ ਆਖਦੇ ਹਾਂ, ਸਿਮਰਨਾ ਆਖਦੇ ਹਾਂ, ਮੁਸਲਮਾਨ ਵੀਰ ਉਸੇ ਮਾਲਾ ਨੂੰ ਤਸਬੀ ਆਖਦੇ ਹਨ।
ਤੇ ਤਸਬੀ ਦੇ ਜਿਹੜੇ ਮਣਕੇ ਹੁੰਦੇ ਆ ਉਹ ਮੇਰੂ ਮਣਕੇ ਨੂੰ ਛੱਡ ਕਰਕੇ 100 ਜਿਹੜੇ ਮਣਕੇ ਉਸ ਦੇ ਹੁੰਦੇ ਆ, ਭਾਵ ਕੁੱਲ ਉਸ ਦੇ ਮਣਕੇ 101 ਹੁੰਦੇ ਹਨ। ਤੇ ਉਹ ਜਿਹੜੀ ਤਸਬੀ ਦੇ ਜਿਹੜੇ ਇੱਕ ਇੱਕ ਮਣਕੇ ਦੇ ਉੱਪਰ ਮੁਸਲਮਾਨ ਵੀਰ ਖੁਦਾ ਦਾ ਨਾਮ ਜਪਦੇ ਹਨ। ਜਦੋਂ ਮੇਰੂ ਮਣਕੇ ਦੇ ਉੱਪਰ ਆਉਂਦੇ ਹਨ ਤਾਂ ਉਦੋਂ ਖੁਦਾ ਆਖਦੇ ਹਨ। ਉਸ ਤੋਂ ਬਾਅਦ ਜਿਹੜੇ ਬਾਕੀ ਦੇ ਨਾਮ ਹਨ, ਬਾਕੀ ਦੇ ਜਿਹੜੇ ਮਣਕੇ ਹਨ, ਉਹਨਾਂ ਸਾਰਿਆਂ ਮਣਕਿਆਂ ਦੇ ਉੱਪਰ ਇੱਕ ਇੱਕ ਨਾਮ ਉਚਾਰਨ ਕਰਦੇ ਹਨ। ਉਹਨਾਂ ਦੀ ਵਿਆਖਿਆ ਗੁਰਬਾਣੀ ਦੇ ਅੰਦਰ, ਸ੍ਰੀ ਦਸਮ ਗ੍ਰੰਥ ਦੇ ਅੰਦਰ ਵੀ ਸਤਿਗੁਰਾਂ ਨੇ ਦਰਸਾਈ ਹੈ। ਜਦੋਂ ਪਹਿਲਾ ਮਣਕਾ ਆਉਂਦਾ ਹੈ ਤਾਂ ਉਹ ਨਾਮ ਲੈਂਦੇ ਹਨ ਪਰਮੇਸ਼ਰ ਦਾ ਅਜੀਜ਼, ਕਿ ਉਹ ਵਾਹਿਗੁਰੂ ਸਭ ਨੂੰ ਪਿਆਰ ਕਰਨ ਵਾਲਾ ਹੈ, ਸਭ ਦਾ ਪਿਆਰਾ ਹੈ, ਜਿਸ ਨੂੰ ਪਾਵਨ ਗੁਰਬਾਣੀ ਦੇ ਅੰਦਰ ਇਹਨਾਂ ਬਚਨਾਂ ਦੇ ਰਾਹੀਂ ਸੰਬੋਧਨ ਕੀਤਾ ਹੈ ਕਿ ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ, ਜਿੱਥੇ ਕਿੱਥੇ ਮੈਨੂੰ ਲਏ ਛਡਾਈ। ਸਤਿਗੁਰੂ ਸਾਹਿਬਾਨ ਜੀ ਆਖਦੇ ਹਨ ਕਿ ਉਹ ਜਿਹੜੇ ਸਾਡੇ ਵੱਡੇ ਸਤਿਗੁਰੂ ਸਾਹਿਬਾਨ ਪਰਮੇਸ਼ਰ ਵਾਹਿਗੁਰੂ ਦੇ ਸਰਗੁਣ ਸਰੂਪ ਜਿਹੜੇ ਹਨ, ਉਹ ਵੀ ਸਾਡੇ ਪਿਆਰੇ ਰੂਪ ਹਨ, ਸਾਡੀ ਪ੍ਰਤਿਸ਼ਠਾ ਕਰਨ ਵਾਲੇ ਹਨ, ਭਾਵ ਆਪ ਵੀ ਪਿਆਰ ਸਰੂਪ ਹਨ ਅਤੇ ਸਾਨੂੰ ਵੀ ਜਿਹੜਾ ਪਿਆਰ ਹੈ ਉਹ ਬਖਸ਼ਣ ਵਾਲੇ ਹਨ। ਆਪਾਂ ਕਈ ਵਾਰ ਇਹ ਵਿਚਾਰ ਕੀਤੀ ਹੈ ਕਿ ਭਾਵੇਂ ਕਿ ਮਨੁੱਖ ਉਸ ਵਾਹਿਗੁਰੂ ਨੂੰ ਭੁੱਲ ਕਰਕੇ ਕਦੇ ਇੱਕ ਵਾਰ ਵੀ ਵਾਹਿਗੁਰੂ ਨਹੀਂ ਆਖਦਾ, ਪਰ ਇਹ ਨਹੀਂ ਹੈ ਕਿ ਜੇ ਉਸ ਦਾ ਨਾਮ ਨਹੀਂ ਜਪਦਾ ਤਾਂ ਉਸ ਦੀ ਰੋਜ਼ੀ ਰੋਟੀ ਮਾਰ ਲਵੇਗਾ। ਇਹ ਨਹੀਂ ਹੈ ਕਿ ਜੇ ਵਾਹਿਗੁਰੂ ਦਾ ਨਾਮ ਨਹੀਂ ਜਪਦਾ ਤਾਂ ਉਸ ਦੇ ਸਾਹ ਰੋਕ ਲਵੇਗਾ। ਉਹ ਫਿਰ ਵੀ ਦੁਨੀਆ ਨੂੰ ਪਿਆਰ ਕਰਨ ਵਾਲਾ ਹੈ, ਜਿਸ ਨੂੰ ਮੁਸਲਮਾਨ ਵੀਰ ਅਜੀਜ਼ ਆਖਦੇ ਹਨ। ਇਹ ਪਹਿਲਾ ਮਣਕਾ ਮੇਰੂ ਮਣਕੇ ਤੋਂ ਬਾਅਦ ਜਦੋਂ ਫੇਰਦੇ ਹਨ ਤਾਂ ਉਦੋਂ ਇਹ ਨਾਮ ਲਿਆ ਜਾਂਦਾ ਹੈ, ਜਿਸ ਨੂੰ ਜਾਪ ਸਾਹਿਬ ਦੀ ਬਾਣੀ ਆਖਦੀ ਹੈ ਕਿ ਸਮਸਤੁਲ ਅਜੀਜ਼ ਹੈ, ਕਿ ਉਹ ਵਾਹਿਗੁਰੂ ਸਾਰਿਆਂ ਨੂੰ ਪ੍ਰੇਮ ਕਰਨ ਵਾਲਾ ਹੈ, ਪ੍ਰੇਮ ਦੀ ਮੂਰਤ ਹੈ। ਇਸੇ ਪ੍ਰਕਾਰ ਜਦੋਂ ਤੀਸਰਾ ਮਣਕਾ ਫੇਰਦੇ ਹਨ ਤਾਂ ਉਸ ਵੇਲੇ ਉਚਾਰਨ ਕਰਦੇ ਹਨ ਅਜੀਮ, ਕਿ ਉਹ ਵਾਹਿਗੁਰੂ ਸਭ ਤੋਂ ਵੱਡਾ ਹੈ, ਉਸ ਦੇ ਵਰਗਾ ਨਾ ਕੋਈ ਹੋਇਆ ਹੈ ਅਤੇ ਨਾ ਕੋਈ ਹੋ ਸਕਦਾ ਹੈ, ਜਿਸ ਨੂੰ ਆਪਾਂ ਪਾਵਨ ਗੁਰਬਾਣੀ ਦੇ ਵਿੱਚ ਆਖਦੇ ਹਾਂ ਇੱਕ ਅਦੁੱਤੀ ਸਰੂਪ। ਉਸੇ ਨੂੰ ਹੀ ਮੁਸਲਮਾਨ ਵੀਰ ਤੀਸਰੇ ਮਣਕੇ ਦੇ ਉੱਪਰ ਆ ਕੇ ਉਚਾਰਨ ਕਰਦੇ ਹਨ ਅਜ਼ੀਮ, ਕਿ ਸਭ ਤੋਂ ਵੱਡਾ, ਸਭ ਤੋਂ ਸ਼ਕਤੀਵਾਨ ਉਹ ਪਰਮੇਸ਼ਰ ਵਾਹਿਗੁਰੂ ਹੈ, ਜਿਸ ਨੂੰ ਜਾਪ ਸਾਹਿਬ ਦੀ ਬਾਣੀ ਆਖਦੀ ਹੈ ਹਰੀਫੁਲ ਅਜ਼ੀਮੈ, ਕਿ ਉਹ ਵਾਹਿਗੁਰੂ ਐਸਾ ਹੈ, ਸਭਨਾ ਤੋਂ ਵੱਡਾ, ਸਾਰਿਆਂ ਤੋਂ ਸ਼ਕਤੀਵਾਨ ਉਹ ਵਾਹਿਗੁਰੂ ਆਪ ਹੈ। ਅਤੇ ਨਾਲ ਪਾਵਨ ਗੁਰਬਾਣੀ ਦੇ ਅੰਦਰ ਇੱਥੋਂ ਤੱਕ ਵੀ ਬਚਨ ਆਏ ਹਨ ਕਿ ਅੱਜ ਤੱਕ ਜਿਸ ਨੇ ਵੀ ਪਰਮੇਸ਼ਰ ਵਾਹਿਗੁਰੂ ਦੇ ਨਾਮ ਨੂੰ ਸੁਣਿਆ, ਵਾਹਿਗੁਰੂ ਦੇ ਗੁਣਾਂ ਨੂੰ ਜਿਸ ਨੇ ਸੁਣਿਆ, ਜਾਂ ਜਿਸ ਨੇ ਵੀ ਵਾਹਿਗੁਰੂ ਦੀਆਂ ਵਡਿਆਈਆਂ ਸਿਫਤਾਂ ਨੂੰ ਅੱਜ ਤੱਕ ਸੁਣਿਆ ਹੈ, ਸੁਣ ਵੱਡਾ ਆਖੇ ਸਭ ਕੋਈ। ਇਸ ਪੰਕਤੀ ਦਾ ਜਿਹੜਾ ਵਿਸ਼ਰਾਮ ਵੀ ਹੈ ਉਹ ਸੁਣ 'ਤੇ ਆ ਕੇ ਲੱਗੇਗਾ, ਕਿ ਜਿਹੜਾ ਜਿਹੜਾ ਵੀ ਪਰਮੇਸ਼ਰ ਵਾਹਿਗੁਰੂ ਦੇ ਨਾਮ ਨੂੰ, ਸਿਫਤਾਂ ਨੂੰ, ਵਡਿਆਈਆਂ ਨੂੰ, ਗੁਣਾਂ ਨੂੰ ਸੁਣਦਾ ਹੈ, ਵੱਡਾ ਆਖੇ ਸਭ ਕੋਈ, ਸਭ ਕੋਈ ਵੱਡਾ ਵੱਡਾ ਹੀ ਆਖਦਾ ਹੈ। ਇਹ ਨਹੀਂ ਹੈ ਕਿ ਵਾਹਿਗੁਰੂ ਦੇ ਗੁਣਾਂ ਨੂੰ ਕੋਈ ਗਾਵੇ ਅਤੇ ਉਸ ਨੂੰ ਫਿਰ ਵੀ ਛੋਟਾ ਪ੍ਰਤੀਤ ਹੋਵੇ, ਕਿਉਂਕਿ ਵਾਹਿਗੁਰੂ ਦੇ ਗੁਣਾਂ ਦਾ ਜਿਹੜਾ ਅੰਤ ਹੈ ਉਹ ਪਾਇਆ ਹੀ ਨਹੀਂ ਜਾ ਸਕਦਾ।
देखो आपा किन्नी तुश बुद्धि दे मालक बैठे हाँ। अज करीब करीब 22-23 दिन हो गए हैं आपा नू कथा शुरू कीतियां होया नू, पर हजे साडे कोलों उस एक दी जिहड़ी विचार है वह भी खत्म नहीं हो रही। गुरबाणी हजे सारी पई है, सो इस लई है कि उस वाहेगुरु दे गुणा नू गाया जा सकता है, वाहेगुरु दे गुणा दे आनंद नू माणिया जा सकता है। पर माणेगा वह जिहड़ा गुर के भाणे विच आवे, जिहड़ा गुरु दे भाणे दे अंदर गुरु की मर्यादा दे विच आ करके गुरु दे आशे दे अनुसार अपना जीवन जिउवेगा, वह इस आनंद नू माण सकता है। नाल बचन सतगुरां ने कीते हन कि अपने भाणे जो चले भाई विछुड़ चोटा खाए। जिहड़ा अपने मन दे भाणे दे अनुसार मन दी विचार दे अनुसार मन दे मगर लग के चलेगा, वह सतगुरां दे सरूप दे नालों टुट करके आखर विछुड़ के चोटा खाना करेगा। और सानू चोटा पै भी रहियां ने, पै इसलिए रहियां ने क्योंकि असी गुरु दा जिहड़ा दर है, गुरु दी जिहड़ी सिख्या है, गुरु दी जिहड़ी गुरबाणी है, इस नू अज असी भुला बैठे हाँ। असी अज दे समय दे अंदर होर जिहड़े कम कार हन उन्हां नू ही अपना जीवन समझिया होया है, पर जिस दे लई मनुख ने सब कम करने हन। तुसी देखो कि आम संसार दे अंदर मनुख सब तरह दे जिहड़े कम कार हन वह रोटी चंगी खाण दे लई करदा है, पर संसार दे अंदर हालात यह बन गए हन कि इन्हां कम धंधा करन तो बाद सानू चंगी रोटी भी नसीब नहीं हो रही। कईयां कोल रोटी खाण दा समा नहीं है ते कईयां दे कोल जिहड़ा पौष्टिक आहार है सानू वह नहीं प्राप्त हो रहा। ते इधर जिहड़ी धार्मिक दुनिया है जिस नू आपां धारण करन दे लई इस संसार दे उपर आए हाँ, असी इस नू भुल करके असी किसी होर कम्मां धंधियां दे विच लग करके ये जीवन बतीत कर रहे हैं। ठीक है कि अपने संसारी कम धंधे संसारी फर्ज परिवार की पालना पोषणा बच्चियां दी पढ़ाई लिखाई वह भी साडा फर्ज है, पर इस दे नाल नाल हम कौन कहां ते आए इस दी जिहड़ी विचार है वह करनी बहुत जरूरी है कि असी असल दे विच है कौन हाँ, साडी हस्ती की है इस संसार दे उपर। साडियां जिहड़ियां उमरां ने किते 200 साल 400 साल दियां उमरां नहीं हन, असी एक पल दे आदमी हाँ, साडा पता नहीं कदों इस दुनिया तो असी रुखसत हो जाना है। इस लई जे कुछ बच सकता है जे कोई मुनाफा लाभ है तां वह है उस एक प्यारे दे उस वाहेगुरु दे गुणा नू गा के जीवन सफला करना। सतगुरु जी आखदे ने कि जिन्ना जिन्ना प्यारियां ने अज तक वाहेगुरु दे गुणा नू सुनिया है, वाहेगुरु दियां वडियाईयां नू सुनिया है, उन्हां ने सुन करके सुन वड्डा आखै सब कोई, सब ने ही वाहेगुरु नू वड्डा वड्डा करके आखिया है। केवड वड्डा डीठा होए कीमत पाए ना कहिया जाए, ओ वाहेगुरु दी जिहड़ी कीमत है ओ इन्ना कु वड्डा है आपां उस दी कीमत तार नहीं सकदे। आपां वाहेगुरु दी कीमत की दे देवांगे, ये बिना चलाए चलदे हुए 24 घंटे जिहड़े साह हन इन्हां दी आपां कीमत की तार देवांगे। चाहे अज दे समें दे अंदर
कई मनुख अरबां खरबां रुपए एक एक दिन विच कमा रहे हैं, पर फिर भी जे उन्हां दी सारी उम्र की कमाई भी दे दित्ती जावे ते एक सा जेड़ा है वह मुल नहीं आ सकता। जे डॉक्टर डॉक्टरां नू ए आख्या जावे कि साड़ी सारी उम्र दी जिन्नी भी अरबां खरबां रुपए कमाई है तुसी लै लेना करो, पर सानू मुल दे विच एक सा जेड़ा वह भी दे दिओ तां वह आखणगे ये नहीं हो सकता, क्योंकि असल दे अंदर मनुख दी एक फितरत है, एक आदत है कि जेड़ी इस नू मुफ्त दे विच चीज़ प्राप्त होई होवे इस दी ये कदर नहीं करदा। इसलिए ये जेड़ा बेश कीमती शरीर और शरीर दे विच चल रहे ये जेड़े साह हन ये सानू परमेशर ने मुफ्त दे विच बख्शे हन, इसलिए इन्हां दी जेड़ी कदर है वो मनुख बहुता ये आदत बनी है कि इस दी जेड़ी कदर वो पा नहीं रहा। ते कदर पवेगी कदों जदों असी परमेशर वाहेगुरु दियां बख्शिशां परमेशर वाहेगुरु दियां दातां दे पात्र बनांगे, ते असी ये जाणांगे कि साड़ियां जेड़ियां उमरां ने वो बहुतियां लंबेरियां नहीं हन, असी खिन भंगर हाँ ते इस खिन भंगर दे अंदर ही उस सब तो वड्डा जेड़ा अजीम है उस दे गुणां नू गाउंदे होए ये आखना है कि हे वाहेगुरु कीमत पाए ना कहिया जाए कि तुहाडी जेड़ी कीमत है वह साडे कोलों पाई नहीं जा सकती, तेरे गुणां नू असी अपनी बुद्धि दे अनुसार गा सकते हाँ आनंद माण सकते हाँ, पर तेरी जेड़ी कीमत है और तेरे जेड़े गुण हन उन्हां दी बाबत संपूर्ण रूप दे विच आखिया नहीं जा सकता। ते आखर सतगुरु जी आखदे ने कि ओ इन्ना वड्डा है कहने वाले तेरे रहे समाए, कि अज तक जिन्हां ने भी वाहेगुरु दे गुणां नू गाया वाहेगुरु दियां वडियाईयां नू कीता है ओ वाहेगुरु दे सरूप दे विच ही मिल रहे हन, उन्हां दे विच किसे भी प्रकार दा जिहड़ा भेद है ओ नहीं रहा। हर हर जन दुई एक है बिब विचार कछ ना है, जल ते उपज तरंग ज्यो जल ही विखै समा है। उन्हां दी हालत इदां दी बन गई है कि जिवें पानी तो पैदा होईयां जिहड़ियां तरंगां ने जिहड़ियां बौछारां हन वो आखर पानी दा ही रूप हो जांदियां हन, उन्हां विच भेद नहीं है। उसे प्रकार ही जिन्हां ने भी उस वड्डे अजीम वाहेगुरु दे गुणां नू गाया है वह उस दा ही आखर रूप हो जाना करदे हन। अगे मुसलमान वीर चौथे मणके दे उपर जिहड़ा नाम उचारदे हन वह है अदल, जिस नू पावन गुरबाणी दे अंदर अदल दा अर्थ हुंदा है न्याय करन वाला, कि जेड़ा मनुखां दे कीते हुए पाप पुन जपे हुए नाम दा न्याय करन वाला है। संसार दे अंदर तां ये हालात है कि असें अपने शरीर दे बल दे जोर दे नाल जां पैसे दे जोर दे नाल गुनाह करके भी बच सकते हैं, पर वह वाहेगुरु की दरगाह दे विच किसी भी प्रकार की जिहड़ी सुख सहूलत है पैसा टका है जां जिहड़ी सिफारिश है वह नहीं चलती। इसलिए उस परमेशर वाहेगुरु का नाम है अदल। गुरबाणी विच बचन आउंदे हन कि अदली होए बैठा प्रभ आप, कि वह परमेशर वाहेगुरु जिहड़ा इन्हां मनुखां दा हिसाब किताब करन दे लई आप अदली होए बैठा प्रभ आप। अदली दा अर्थ है जेड़ा न्याय करन वाला,
ਇਸ ਲਈ ਐਸਾ ਜਿਹੜਾ ਵਾਹਿਗੁਰੂ ਹੈ ਉਸ ਦੇ ਗੁਣਾਂ ਨੂੰ ਵਾਹਿਗੁਰੂ ਵਾਹਿਗੁਰੂ ਕਰਕੇ ਗਾਉਣਾ ਕਰੀਏ। ਉਸ ਤੋਂ ਅੱਗੇ ਜਿਹੜੇ ਮੁਸਲਮਾਨ ਵੀਰ ਹਨ ਜਦੋਂ ਵੀ ਤਸਬੀ ਫੇਰਦੇ ਹਨ ਜਿਹੜਾ ਛੇਵਾਂ ਨਾਮ ਉਚਾਰਦੇ ਹਨ ਉਹ ਹੈ ਅਫੂਵ, ਭਾਵ ਕਿ ਉਹ ਜਿਹੜਾ ਪਰਮੇਸ਼ਰ ਵਾਹਿਗੁਰੂ ਹੈ ਉਹ ਮੁਆਫ ਕਰਨ ਵਾਲਾ ਹੈ। ਜਿਵੇਂ ਅਸੀਂ ਜਿਹੜੇ ਮਨੁੱਖਾ ਸੁਭਾਅ ਦੇ ਮਨੁੱਖ ਹਾਂ, ਜੀਵ ਕੋਟੀ ਵਿੱਚ ਜਿਹੜੇ ਆਉਣੇ ਹਾਂ, ਸਾਡਾ ਬਹੁਤਿਆਂ ਦਾ ਸੁਭਾਅ ਇਹ ਹੈ ਕਿ ਅਸੀਂ ਕਿਸੇ ਦੀਆਂ ਗਲਤੀਆਂ ਨੂੰ ਦੇਖ ਕੇ ਮੁਆਫ ਨਹੀਂ ਕਰ ਸਕਦੇ, ਜਾਂ ਅਸੀਂ ਗੁੱਸੇ ਹੁੰਦੇ ਹਾਂ ਅਤੇ ਜਾਂ ਅਸੀਂ ਸਜ਼ਾ ਦਿੰਦੇ ਹਾਂ। ਪਰ ਮੁਸਲਮਾਨ ਵੀਰ ਤਸਬੀ ਫੇਰਦੇ ਹੋਏ ਇੱਕ ਨਾਮ ਲੈਂਦੇ ਹਨ ਜਿਸ ਨੂੰ ਸ੍ਰੀ ਜਾਪ ਸਾਹਿਬ ਦੀ ਬਾਣੀ ਅੰਦਰ ਇਹਨਾਂ ਬਚਨਾਂ ਦੇ ਨਾਲ ਸੰਬੋਧਨ ਕੀਤਾ ਹੈ ਕਿ ਅਫਵੁਲ ਗੁਨਾਹ ਹੈ, ਉਹ ਵਾਹਿਗੁਰੂ ਸਾਡੇ ਗੁਨਾਹਾਂ ਨੂੰ ਅਫਵੁਲ ਮੈਣੇ ਮਾਫ਼ ਕਰਨ ਵਾਲਾ ਹੈ, ਉਹ ਸਾਡੀਆਂ ਭੁੱਲਾਂ ਗਲਤੀਆਂ ਨੂੰ ਚਿਤਾਰਨ ਵਾਲਾ ਨਹੀਂ। ਜੇ ਸਾਡੀਆਂ ਉਹ ਭੁੱਲਾਂ ਨੂੰ ਗਲਤੀਆਂ ਨੂੰ ਚਿਤਾਰਨ ਵਾਲਾ ਹੋਵੇ ਤੇ ਅਸੀਂ ਇੱਕ ਦਿਨ ਦੇ ਅੰਦਰ ਇੰਨੇ ਕੁ ਪਾਪ ਇੰਨੇ ਕੁ ਮਾੜੇ ਕਰਮ ਕਰ ਬੈਠਦੇ ਹਾਂ ਕਿ ਜੇ ਵਾਹਿਗੁਰੂ ਸਾਨੂੰ ਸਜ਼ਾ ਦੇਣ ਲੱਗੇ ਤੇ ਅਸੀਂ ਇੱਕ ਦਿਨ ਵੀ ਜਿਉਂ ਨਹੀਂ ਸਕਦੇ। ਇਸੇ ਲਈ ਤਾਂ ਪਾਵਨ ਗੁਰਬਾਣੀ ਨੇ ਸਾਨੂੰ ਇੱਕ ਹਦਾਇਤ ਕੀਤੀ ਹੈ ਕਿ ਮਨ ਅਚੇਤ ਪਾਪ ਤੇ ਡਰ ਰੇ। ਕਹਿੰਦੇ ਕਿ ਜਿਹੜੇ ਤੂੰ ਸੁਚੇਤ ਹੋ ਕੇ ਤੂੰ ਜਾਣਦਾ ਹੋਇਆ ਜਿਹੜੇ ਪਾਪ ਕਰਦਾ ਹੈ ਉਹਨਾਂ ਤੋਂ ਤਾਂ ਤੂੰ ਬਚਣਾ ਹੀ ਹੈ, ਉਹ ਤਾਂ ਕਰਨੇ ਨਹੀਂ ਹਨ। ਪਰ ਜਿਹੜੇ ਅਚਨਚੇਤ ਹੋਣ ਵਾਲੇ ਹਨ, ਆਪਣੇ ਆਪ ਹੋਣ ਵਾਲੇ ਆ, ਉਹਨਾਂ ਤੋਂ ਵੀ ਗੁਰੇਜ਼ ਕਰਕੇ ਉਹ ਵੀ ਤੇਰੇ ਕੋਲੋਂ ਨਾ ਹੋਣ। ਮਨ ਅਚੇਤ ਪਾਪ ਤੇ ਡਰ ਰੇ, ਉਹਨਾਂ ਤੋਂ ਵੀ ਡਰ ਭੈ ਖਾਣਾ ਕਰ ਕਿ ਕਿਤੇ ਗਲਤੀ ਦੇ ਨਾਲ ਭੁਲੇਖੇ ਦੇ ਨਾਲ ਵੀ ਕੋਈ ਪਾਪ ਨਾ ਹੋ ਜਾਵੇ। ਸਤਿਗੁਰੂ ਸਾਹਿਬਾਨ ਜੀ ਆਖਦੇ ਹਨ ਕਿ ਉਹ ਜਿਹੜਾ ਪਰਮੇਸ਼ਰ ਵਾਹਿਗੁਰੂ ਹੈ ਉਹ ਸਾਡੇ ਸਭੇ ਪ੍ਰਕਾਰ ਦੇ ਜਿਹੜੇ ਗੁਨਾਹਾਂ ਨੂੰ ਮੁਆਫ਼ ਕਰਨ ਵਾਲਾ ਹੈ। ਮੁਆਫ਼ ਕਰਦਾ ਕਿਵੇਂ ਹੈ? ਜੋ ਸਰਨ ਆਵੇ ਤਿਸ ਕੰਠ ਲਾਵੇ, ਇਹੋ ਬਿਰਧ ਸੁਆਮੀ ਸੰਦਾ। ਬਸ ਸਾਨੂੰ ਗੁਰੂ ਕੀ ਸ਼ਰਨ ਆਉਣਾ ਪਵੇਗਾ। ਪਰ ਅੱਜ ਦੇ ਹਾਲਾਤ ਮਨੁੱਖ ਦੇ ਇਹ ਬਣੇ ਹੋਏ ਆ ਕਿ ਮਨੁੱਖ ਮੰਦਰ ਮਸਜਿਦ ਗੁਰਦੁਆਰੇ ਸਾਹਿਬ ਆਉਂਦਾ ਹੈ ਪਰ ਇਸ ਨੂੰ ਪਰਮੇਸ਼ਰ ਵਾਹਿਗੁਰੂ ਦੀ ਸ਼ਰਨ ਆਉਣ ਦਾ ਜਿਹੜਾ ਢੰਗ ਤਰੀਕਾ ਹੈ ਉਹ ਨਹੀਂ ਪਤਾ। ਸਭ ਤੋਂ ਪਹਿਲਾਂ ਜੇ ਸ਼ਰਨ ਆਉਣਾ ਹੋਵੇ ਤੇ ਆਪਣੇ ਸਰੀਰ ਦੀਆਂ ਜਿੰਨੀਆਂ ਵੀ ਪਦਵੀਆਂ ਹਨ, ਅਸੀਂ ਸਰੀਰ ਕਰਕੇ ਚਾਹੇ ਅਧਿਆਪਕ ਹਾਂ ਚਾਹੇ ਕੋਈ ਵੀ ਸਾਡੇ ਨਾਲ ਪਦਵੀ ਸੰਸਾਰ ਦੀ ਲੱਗੀ ਹੋਈ ਹੈ, ਉਸ ਨੂੰ ਆਪਾਂ ਬਾਹਰ ਛੱਡ ਕੇ ਆਉਣਾ ਹੈ। ਆਪਾਂ ਜੇ ਆਉਣਾ ਹੈ ਗੁਰੂ ਕੀ ਸ਼ਰਨ ਦੇ ਵਿੱਚ ਤਾਂ ਇੱਕ ਸਿੱਖ ਬਣ ਕੇ ਆਉਣਾ ਹੈ, ਸਿੱਖਣ ਵਾਲੇ ਬਣ ਕੇ ਆਉਣਾ ਹੈ। ਇੱਥੇ ਮਾਣ ਕਾਹਦਾ ਹੈ? ਇੱਥੇ ਆਉਣ ਦਾ ਹੰਕਾਰ ਕਾਹਦਾ ਹੈ? ਇੱਥੇ ਤਾਂ ਅਕਬਰ ਔਰੰਗਜ਼ੇਬ ਵਰਗਿਆਂ ਨੇ ਵੀ ਉਸੇ ਹਜ਼ੂਰੀ ਦੇ ਵਿੱਚ ਬੈਠ ਕੇ ਉਪਦੇਸ਼ ਸੁਣਿਆ ਜਿੱਥੇ ਗਰੀਬ ਗੁਰਬੇ ਬੈਠ ਕੇ ਸੁਣਦੇ ਸਨ। ਸੋ ਇਸ ਲਈ ਸਾਨੂੰ ਜੇ ਕਿਤੇ ਗੁਰੂ ਦੀ ਸ਼ਰਨ ਆਉਣ ਦਾ ਵੀ ਢੰਗ ਆ ਜਾਵੇ ਤਾਂ ਸਾਡਾ ਪਾਰ ਉਤਾਰਾ ਹੋ ਸਕਦਾ ਹੈ। ਸ਼ਰਨ ਆਉਣ ਦਾ ਢੰਗ ਇਹ ਹੈ ਕਿ ਸਾਡੇ ਮਨ ਦੇ ਅੰਦਰ ਨਿਮਰਤਾ ਹੋਵੇ, ਹਲੀਮੀ ਵਾਲੇ ਸਾਡੇ ਬੋਲ ਹੋਣ, ਸਾਡਾ ਜਿਹੜਾ ਸੀਸ ਹੈ ਉਹ ਗੁਰੂ ਦੇ ਚਰਨਾਂ ਦੇ ਵਿੱਚ ਝੁਕਿਆ ਹੋਵੇ। ਸਿਰਫ ਅਸੀਂ ਬਾਹਰੀ ਤੌਰ 'ਤੇ ਮੱਥਾ ਨਾ ਟੇਕੀਏ, ਕਿਉਂਕਿ ਕਿਸੇ ਦੇ ਅੱਗੇ ਸੀਸ ਸਿਰ ਝੁਕਾਉਣ ਦਾ ਮਤਲਬ ਸਾਫ਼ ਸਾਫ਼ ਇਹ ਹੁੰਦਾ ਹੈ ਕਿ ਸਾਡਾ ਜਿਹੜਾ ਸਿਰ ਹੈ, ਸਿਰ ਦੇ ਅੰਦਰ ਜਿਹੜਾ ਦਿਮਾਗ ਹੈ,
ਉਹ ਇੰਨਾ ਬਲਵਾਨ ਨਹੀਂ ਹੈ ਕਿ ਅਸੀਂ ਗੁਰੂ ਦੀ ਮਰਜ਼ੀ ਗੁਰੂ ਦੀ ਆਗਿਆ ਤੋਂ ਉਲਟ ਚੱਲ ਸਕੀਏ। ਇਹ ਸਾਬਤ ਹੁੰਦਾ ਹੈ ਮੱਥਾ ਟੇਕਣ ਵੇਲੇ ਕਿ ਸਾਡੀ ਜਿਹੜੀ ਬੁੱਧੀ ਹੈ ਉਹ ਘੱਟ ਹੈ, ਗੁਰੂ ਦਾ ਜਿਹੜਾ ਉਪਦੇਸ਼ ਹੈ ਉਹ ਜ਼ਿਆਦਾ ਕੀਮਤੀ ਹੈ, ਜ਼ਿਆਦਾ ਉਹ ਫਲ ਵਾਲਾ ਹੈ। ਅਤੇ ਉਸ ਸਮੇਂ ਅਸੀਂ ਸਿਰ ਦੇ ਅੰਦਰ ਦਿਮਾਗ ਦੇ ਅੰਦਰ ਜਿਹੜੀਆਂ ਵੀ ਵਿਚਾਰਾਂ ਸੋਚਦੇ ਹਾਂ, ਇਹ ਮਨ ਦੇ ਅੰਦਰ ਸੋਚਦੇ ਹਾਂ ਕਿ ਜੀ ਸਾਡਾ ਮਨ ਸਾਫ ਹੋਣਾ ਚਾਹੀਦਾ ਹੈ, ਕੇਸ ਰੱਖਣ ਦਾ ਕੀ ਫਾਇਦਾ, ਇਹ ਮਨ ਸੋਚਦਾ ਹੈ, ਇਹ ਗੁਰੂ ਨਹੀਂ ਆਖਦਾ। ਸਾਡਾ ਮਨ ਆਖਦਾ ਹੈ ਕਿ ਬਾਣੀ ਪੜ੍ਹਨ ਦਾ ਗੁਰਦੁਆਰੇ ਜਾਣ ਦਾ ਕੀ ਲਾਭ ਹੈ, ਮਨ ਸਾਫ ਹੋਣਾ ਚਾਹੀਦਾ ਹੈ। ਇਹ ਸਾਡਾ ਮਨ ਆਖ ਰਿਹਾ ਹੈ, ਸਾਡਾ ਦਿਮਾਗ ਆਖ ਰਿਹਾ ਹੈ, ਇਹ ਗੁਰੂ ਨਹੀਂ ਆਖਦਾ। ਪਰ ਸ਼ਰਨ ਆਉਣ ਦਾ ਢੰਗ ਇਹ ਹੈ ਕਿ ਜੋ ਗੁਰੂ ਸਾਹਿਬਾਨ ਜੀ ਸਾਨੂੰ ਉਪਦੇਸ਼ ਕਰਦੇ ਹਨ ਉਹਨਾਂ ਦੇ ਅੱਗੇ ਸਮਰਪਿਤ ਹੋ ਜਾਣਾ, ਇਹ ਸ਼ਰਨ ਆਉਣ ਦਾ ਢੰਗ ਹੈ। ਅਤੇ ਜਦੋਂ ਅਸੀਂ ਇੱਦਾਂ ਸ਼ਰਨ ਦੇ ਵਿੱਚ ਆ ਜਾਵਾਂਗੇ, ਸਤਿਗੁਰੂ ਸਾਹਿਬਾਨ ਜੀ ਸਾਨੂੰ, ਅਸੀਂ ਚਾਹੇ ਜਿੰਨੇ ਮਰਜ਼ੀ ਪਾਪੀ ਹੋਈਏ, ਜਿੰਨੇ ਮਰਜ਼ੀ ਅਸੀਂ ਗੁਨਾਹ ਕੀਤੇ ਹੋਏ ਹੋਈਏ, ਸਾਨੂੰ ਸਤਿਗੁਰੂ ਜੀ ਫਿਰ ਵੀ ਆਪਣੇ ਨਾਮ ਰੂਪੀ ਸ਼ਬਦ ਰੂਪੀ ਗਲੇ ਦੇ ਨਾਲ ਲਾ ਲੈਣਾ ਕਰਦੇ ਹਨ। ਪਾਵਨ ਗੁਰਬਾਣੀ ਦੇ ਅੰਦਰ ਬਚਨ ਆਉਂਦੇ ਹਨ ਕਿ ਪਰਮੇਸ਼ਰ ਦੀ ਸ਼ਰਨ ਜਾਣ ਦੀ ਤਾਂ ਦੂਰ ਦੀ ਗੱਲ ਹੈ, ਜੇ ਕੋਈ ਮਨੁੱਖ ਗੁਰੂ ਪਿਆਰਿਆਂ ਦੀ, ਜਿਹੜੇ ਵਾਹਿਗੁਰੂ ਦਾ ਨਾਮ ਜਪਣ ਵਾਲੇ ਮਨੁੱਖ ਹਨ, ਪਿਆਰੇ ਹਨ, ਉਹਨਾਂ ਦੀ ਸ਼ਰਨ, ਉਹਨਾਂ ਸਾਧੂ ਮਹਾਤਮਾ ਦੀ ਸ਼ਰਨ ਜਾਣ ਦੇ ਨਾਲ ਵੀ ਸਾਡਾ ਛੁਟਕਾਰਾ ਹੋ ਸਕਦਾ ਹੈ। ਉਹ ਕਿਵੇਂ? ਪਾਵਨ ਗੁਰਬਾਣੀ ਦੇ ਅੰਦਰ ਬਚਨ ਆਉਂਦੇ ਹਨ, ਅਜਰਾਈਲ ਯਾਰ ਬੰਦੇ ਜਿਸ ਤੇਰਾ ਆਧਾਰ, ਕਿ ਹੇ ਵਾਹਿਗੁਰੂ ਜਿਸ ਨੂੰ ਤੇਰਾ ਆਸਰਾ ਹੋ ਜਾਂਦਾ ਹੈ, ਜਿਸ ਦੀ ਜਾਰੀ ਜਿਸ ਦੀ ਦੋਸਤੀ ਤੇਰੇ ਨਾਲ ਪੈ ਜਾਂਦੀ ਹੈ, ਅਜਰਾਈਲ ਯਾਰ ਬੰਦੇ, ਉਹ ਜਿਹੜਾ ਅਜਰਾਈਲ ਹੈ, ਜਮਦੂਤ ਹਨ ਜਾਂ ਧਰਮ ਰਾਜਾ ਹੈ, ਉਹ ਵੀ ਉਹਨਾਂ ਦਾ ਯਾਰ ਬਣ ਜਾਂਦਾ ਹੈ, ਦੋਸਤ ਬਣ ਜਾਂਦਾ ਹੈ। ਅਤੇ ਗੁਨਹਿ ਉਸਕੇ ਸਗਲ ਆਫੂ, ਤੇਰੇ ਜਨ ਦੇਖੈ ਦੀਦਾਰ, ਕਿ ਹੇ ਵਾਹਿਗੁਰੂ ਤੇਰੇ ਦਰਸ਼ਨ ਪਿਆਰਿਆਂ ਦਾ ਐਸਾ ਹੈ, ਜਿਹੜੇ ਗੁਰੂ ਕੇ ਪਿਆਰੇ ਨਾਮ ਰਸੀਏ ਹਨ, ਉਹਨਾਂ ਦਾ ਜਿਨ੍ਹਾਂ ਨੇ ਦੀਦਾਰ ਕੀਤਾ, ਦਰਸ਼ਨ ਕੀਤੇ, ਗੁਨਹਿ ਉਸਕੇ ਸਗਲ ਆਫੂ, ਉਸ ਦੇ ਜਿਹੜੇ ਗੁਨਾਹ ਹਨ, ਆਫੂ ਮਿਹਣੇ ਮਾਫ ਹੋ ਜਾਂਦੇ ਹਨ। ਇਹ ਗੁਰਬਾਣੀ ਦਾ ਨਿਰਣਾ ਹੈ। ਪਰ ਅੱਜ ਦੇ ਸਮੇਂ ਦੇ ਅੰਦਰ ਅਸੀਂ ਇਹ ਇੱਕ ਮਾਹੌਲ ਬਣਾ ਦਿੱਤਾ ਹੈ ਕਿ ਜੇ ਸਾਡਾ ਬੱਚਾ ਜਾਂ ਸਾਡੇ ਰਿਸ਼ਤੇਦਾਰ ਦੇ ਵਿੱਚ ਬੱਚਾ ਗੁਰੂ ਘਰੇ ਜਾਣ ਲੱਗ ਜਾਵੇ ਅਤੇ ਮਾਤਾਵਾਂ ਉਸ ਨੂੰ ਰੋਕ ਦਿੰਦੀਆਂ ਹਨ ਕਿ ਤੂੰ ਗ੍ਰੰਥੀ ਬਣਨਾ ਹੈ, ਤੂੰ ਪਾਠੀ ਬਣਨਾ ਹੈ, ਨਾਲੇ ਆਪਾਂ ਆਖਦੇ ਹਾਂ ਕਿ ਗ੍ਰੰਥੀ ਸਿੰਘ ਗੁਰੂ ਕੇ ਵਜ਼ੀਰ ਹੁੰਦੇ ਆ, ਇਹ ਸਾਡੀਆਂ ਬਸ ਗੱਲਾਂ ਹੀ ਹਨ। ਸੱਚਾਈ ਅਸਲ ਦੇ ਵਿੱਚ ਕੁਝ ਹੋਰ ਹੈ। ਗੁਰੂ ਕਾ ਵਜ਼ੀਰ ਆਖ ਆਖ ਕਰਕੇ ਆਪਾਂ ਸਗੋਂ ਤੁਹੀਨ ਕਰਦੇ ਹਾਂ। ਪੁਰਾਣੇ ਸਮੇਂ ਦੇ ਅੰਦਰ ਸਾਡੇ ਦੇਖਦਿਆਂ ਹੋਇਆਂ ਗੁਰੂ ਘਰਾਂ ਦੇ ਵਿੱਚੋਂ ਬੱਚੇ ਆਉਣੇ ਬੰਦ ਹੋ ਗਏ ਆ। ਜਿਵੇਂ ਦਾਸ ਨੇ ਇੱਕ ਦਿਨ ਪਹਿਲਾਂ ਵੀ ਇਹ ਗੱਲ ਕੀਤੀ ਸੀ ਕਿ ਆਮ ਕਰਕੇ ਜਦੋਂ ਗੁਰਸਿੱਖਾਂ ਨੂੰ ਆਖਿਆ ਜਾਂਦਾ ਹੈ ਕਿ ਆਪਣੇ ਬੱਚਿਆਂ ਨੂੰ ਗੁਰੂ ਘਰ ਲੈ ਕੇ ਆਇਆ ਕਰੋ, ਅਤੇ ਆਮ ਸਾਡਾ ਬਹਾਨਾ ਇਹ ਹੁੰਦਾ ਹੈ ਕਿ ਉਹਨਾਂ ਨੇ ਸਕੂਲ ਜਾਣਾ ਹੁੰਦਾ। ਚਲੋ ਮੰਨ ਲੈਂਦੇ ਹਾਂ ਕਿ ਸਕੂਲ ਜਾਣਾ ਹੁੰਦਾ, ਸਮਾਂ ਨਹੀਂ ਹੁੰਦਾ, ਪਰ ਐਤਵਾਰ ਤਾਂ ਕੋਈ ਵੀ ਬੱਚਾ ਸਕੂਲ ਨਹੀਂ ਜਾਂਦਾ, ਐਤਵਾਰ ਕਿਉਂ ਨਹੀਂ ਆਉਂਦੇ? ਸੋ ਇਸ ਲਈ ਅਸੀਂ ਆਪਣੀ ਵਿਚਾਰ ਨੂੰ ਮੰਨਣ ਦੇ ਲਈ ਕੋਈ ਨਾ ਕੋਈ ਬਹਾਨਾ ਘੜਿਆ ਹੁੰਦਾ। ਸੋ ਇਸ ਲਈ ਪਾਵਨ ਗੁਰਬਾਣੀ ਵੀ ਸਾਨੂੰ ਇਹ ਬਚਨ ਆਖਦੀ ਹੈ
के बहिया पढ़िया पास उथे पाप पुन विचारिये कूड़े कटे रास। जेड़े गुरबाणी नू पढ़न वाले हन नाम जपन वाले हन उन्हां दे कोल आप बैठना करो अपने बच्चियां नू बैठाना करो। क्यों? उथे पाप पुन विचारिये उथे पापां ते पुन्नां दी विचार कीती जांदी है। उथे ए नहीं सिखाया जांदा कि किसे नू लुटना किवें है। उथे ए नहीं सिखाया जांदा कि पाप किवें करने आ। उथे ए नहीं सिखाया जांदा कि किसे दा हक किवें मारना है। उन्हां प्यारियां दे कोलों ए सिख्यावां मिलदियां हन कि कूड़ा कटै रास। जेड़ी झूठ दी पंड है पापां दी जेड़ी पंड है ਉਹ ਸਾਡੀ ਕਿਵੇਂ ਉਤਰ ਸਕਦੀ ਹੈ? ਇਹ ਸਾਨੂੰ ਗੁਰੂ ਕੇ ਪਿਆਰਿਆਂ ਦੀ ਸੰਗਤ ਕਰਨ ਦੇ ਨਾਲ ਉਪਦੇਸ਼ ਮਿਲਦਾ ਹੈ। ਤਾਂ ਸਤਿਗੁਰੂ ਜੀ ਆਖਦੇ ਹਨ ਕਿ ਜਿਹੜਾ ਪਰਮੇਸ਼ਰ ਵਾਹਿਗੁਰੂ ਦੇ ਨਾਮ ਜਪਣ ਵਾਲੇ ਪਿਆਰਿਆਂ ਦੀ ਸੰਗਤ ਕਰਦਾ ਹੈ, ਗੁਣ ਹੈ ਉਸਕੇ ਸਗਲ ਆਫੂ, ਤੇਰੇ ਜਨ ਦਿਖ ਹੈ ਦੀਦਾਰ। ਉਹਨਾਂ ਦੇ ਜਿਹੜੇ ਕੀਤੇ ਹੋਏ ਜਨਮਾਂ ਜਨਮਾਂਤਰਾਂ ਦੇ ਗੁਨਾਹ ਹਨ ਉਹ ਮਾਫ ਹੋ ਜਾਂਦੇ ਹਨ। ਇਹ ਛੇਵਾਂ ਨਾਮ ਹੈ ਅਫਵੁਲ, ਜਿਹੜੇ ਮੁਸਲਮਾਨ ਵੀਰ ਤਸਬੀ ਫੇਰਦੇ ਹੋਏ ਉਚਾਰਨ ਕਰਦੇ ਹਨ। ਸੋ ਇਸ ਪ੍ਰਕਾਰ ਅਸੀਂ ਵੀ ਉਸ ਵਾਹਿਗੁਰੂ ਦੇ ਗੁਣਾਂ ਨੂੰ, ਕਿਉਂਕਿ ਆਮ ਕਰਕੇ ਇੱਕ ਵਿਚਾਰ ਸੰਗਤ ਵੱਲੋਂ ਪੁੱਛੀ ਜਾਂਦੀ ਹੈ ਕਿ ਜਿਹੜੀ ਗੁਰਬਾਣੀ ਹੈ ਔਰ ਜਿਹੜਾ ਨਾਮ ਜਪਣਾ ਇਸ ਦੇ ਵਿੱਚ ਕੀ ਫਰਕ ਹੈ? ਇਹ ਦੋਵੇਂ ਇੱਕੋ ਚੀਜ਼ਾਂ ਹਨ ਜਾਂ ਵੱਖਰੋ ਵੱਖਰੀਆਂ ਹਨ? ਇਸ ਦਾ ਜਵਾਬ ਇਹ ਹੈ ਕਿ ਜਿਹੜੀ ਨਾਮ ਦੀ ਵਡਿਆਈ ਹੈ ਉਹ ਸਾਨੂੰ ਗੁਰਬਾਣੀ ਪੜ੍ਹ ਕੇ ਪਤਾ ਲੱਗੇਗੀ, ਅਤੇ ਨਾਮ ਜਪ ਕੇ ਸਾਨੂੰ ਇਹ ਪਤਾ ਲੱਗੇਗਾ ਕਿ ਜੋ ਗੁਰਬਾਣੀ ਆਖਰੀ ਹੈ ਉਹ ਵਾਕਿਆ ਹੀ ਸੱਚ ਹੈ, ਉਹ ਐਵੇਂ ਗੱਲਾਂ ਨਹੀਂ ਲਿਖੀਆਂ ਹੋਈਆਂ। ਇਸ ਲਈ ਗੁਰਬਾਣੀ ਔਰ ਨਾਮ ਇਹ ਦੋਵੇਂ ਇੱਕ ਰੂਪ ਹਨ। ਗੁਰਬਾਣੀ ਸਾਨੂੰ ਇਹ ਦਰਸਾਉਂਦੀ ਹੈ, ਇਹ ਦ੍ਰਿੜ ਕਰਵਾਉਂਦੀ ਹੈ ਕਿ ਹਰ ਹਰ ਨਾਮ ਜਪੰਤਿਆ ਕਛ ਨਾ ਕਹਿ ਜਮਕਾਲ। ਨਾਮ ਦੀ ਜਿਹੜੀ ਵਡਿਆਈ ਹੈ, ਨਾਮ ਦੀ ਜਿਹੜੀ ਮਹਿਮਾ ਹੈ, ਨਾਮ ਦੇ ਜਿਹੜੇ ਗੁਣ ਹਨ, ਨਾਮ ਦੀਆਂ ਜਿਹੜੀਆਂ ਬਖਸ਼ਿਸ਼ਾਂ ਹਨ, ਇਹ ਸਾਨੂੰ ਗੁਰਬਾਣੀ ਪੜ੍ਹ ਕੇ ਪਤਾ ਲੱਗਦੀਆਂ ਨੇ। ਇਸ ਲਈ ਜੇ ਕੋਈ ਮਨੁੱਖ ਸਮਰੱਥਾ ਰੱਖਦਾ ਹੈ, ਜੇ ਕੋਈ ਭੈਣ ਵੀਰ ਪੜ੍ਹਿਆ ਹੋਇਆ ਹੈ, ਤਾਂ ਗੁਰਬਾਣੀ ਨੂੰ ਪੜ੍ਹ ਕੇ ਸਾਨੂੰ ਦ੍ਰਿੜਤਾ ਆਉਂਦੀ ਹੈ ਕਿ ਅਸਲ ਦੇ ਅੰਦਰ ਨਾਮ ਦੀਆਂ ਕੀ ਬਖਸ਼ਿਸ਼ਾਂ ਹਨ। ਇਹ ਜਿਹੜੀ ਬਖਸ਼ਿਸ਼ ਹੈ, ਕਿੱਥੇ ਤਾਂ ਸਾਨੂੰ ਨਾਮ ਜਪ ਕੇ ਫਿਰ ਬਾਅਦ ਦੇ ਵਿੱਚ ਇਲਹਾਮ ਹੋਣਾ ਹੈ ਕਿ ਹਰ ਹਰ ਨਾਮ ਜਪੰਤਿਆ ਕਛ ਨਾ ਕਹਿ ਜਮਕਾਲ, ਜਾਂ ਸਮਝਣ ਦੇ ਲਈ ਇੱਦਾਂ ਸਮਝ ਲੈਣਾ ਕਰੋ ਕਿ ਜੇ ਅਸੀਂ ਧਰਮ ਦੀ ਦੁਨੀਆ ਗੁਰਬਾਣੀ ਪੜ੍ਹਨ ਤੋਂ ਸ਼ੁਰੂ ਕਰਦੇ ਹਾਂ ਤਾਂ ਪਹਿਲਾਂ ਸਾਨੂੰ ਗੁਣ ਪਤਾ ਲੱਗਦੇ ਹਨ, ਬਖਸ਼ਿਸ਼ ਸਾਡੇ ਉੱਪਰ ਬਾਅਦ ਵਿੱਚ ਹੁੰਦੀ ਹੈ। ਜੇ ਅਸੀਂ ਨਾਮ ਤੋਂ ਸ਼ੁਰੂ ਕਰਦੇ ਹਾਂ ਤਾਂ ਇਸ ਦਾ ਮਤਲਬ ਇਹ ਹੈ ਕਿ ਬਖਸ਼ਿਸ਼ ਪਹਿਲਾਂ ਹੋਈ ਹੈ ਅਤੇ ਜਿਹੜੇ ਗੁਣ ਵਡਿਆਈਆਂ ਹਨ ਉਹ ਬਾਅਦ ਵਿੱਚ ਪਤਾ ਲੱਗਣਗੇ। ਸੋ ਇਹ ਆਪੋ ਆਪਣੀ ਅਵਸਥਾ ਹੈ, ਆਪੋ ਆਪਣਾ ਪਰਮੇਸ਼ਰ ਵਾਹਿਗੁਰੂ ਦੇ ਵੱਲੋਂ ਬਖਸ਼ਿਆ ਹੋਇਆ ਗੁਣ ਹੈ। ਜੇ ਅਸੀਂ ਗੁਰਬਾਣੀ ਪੜ੍ਹਾਂਗੇ ਤਾਂ ਉਹ ਵੀ ਸਾਡੀ ਪ੍ਰਵਾਨ ਹੈ, ਜੇ ਨਾਮ ਜਪਾਂਗੇ ਤਾਂ ਉਹ ਵੀ ਪ੍ਰਵਾਨ ਹੈ। ਬਸ ਫਰਕ ਇਹ ਹੈ ਕਿ ਜੇ ਤਾਂ ਕੋਈ ਪੜ੍ਹਿਆ ਲਿਖਿਆ ਹੈ ਤਾਂ ਉਹ ਗੁਰਬਾਣੀ ਤੋਂ ਸ਼ੁਰੂਆਤ ਕਰੋ, ਜੇ ਕਿਸੇ ਨੂੰ ਪੜ੍ਹਨਾ ਲਿਖਣਾ ਨਹੀਂ ਆਉਂਦਾ ਤਾਂ ਉਸ ਦੇ ਲਈ ਗੁਰੂ ਕਾ ਉਪਦੇਸ਼ ਹੈ ਕਿ ਜੋ ਪ੍ਰਾਣੀ ਗੋਬਿੰਦ ਧਿਆਵੈ ਪੜ੍ਹਿਆ ਅਣਪੜ੍ਹਿਆ ਪਰਮ ਗਤ ਪਾਵੈ। ਜਿਨ੍ਹਾਂ ਨੇ ਵੀ ਅੱਜ ਤੱਕ ਗੋਬਿੰਦ ਪਰਮੇਸ਼ਰ ਵਾਹਿਗੁਰੂ ਦੇ ਨਾਮ ਨੂੰ ਜਪਿਆ
ਉਹ ਚਾਹੇ ਪੜ੍ਹਿਆ ਲਿਖਿਆ ਹੋਵੇ ਚਾਹੇ ਅਨਪੜ੍ਹ ਹੋਵੇ, ਉਹ ਪਰਮ ਗਤੀ ਜਿਹੜੀ ਹੈ ਮੁਕਤੀ ਦੀ ਪ੍ਰਾਪਤੀ ਉਹ ਕਰ ਲੈਣਾ ਕਰਦਾ ਹੈ। ਜਿਸ ਨੂੰ ਪਾਵਨ ਗੁਰਬਾਣੀ ਆਖਦੀ ਹੈ ਕਿ ਜਿਨ ਜਿਨ ਨਾਮ ਧਿਆਇਆ ਤਿੰਨ ਕੇ ਕਾਜ ਸਰੇ, ਉਹਨਾਂ ਦੇ ਸਭੇ ਕਾਰਜ ਜਿਹੜੇ ਹਨ ਸੰਸਾਰੀ ਕਾਰਜ ਵੀ ਔਰ ਪਰਮੇਸ਼ਰ ਵਾਹਿਗੁਰੂ ਦੇ ਗੁਣਾ ਰੂਪੀ ਜਿਹੜੇ ਕਾਰਜ ਹਨ, ਮੁਕਤੀ ਰੂਪ ਜਿਹੜੇ ਕਾਰਜ ਹਨ, ਉਹ ਵੀ ਸਵਰ ਜਾਣਾ ਕਰਦੇ ਹਨ। ਸਤਿਗੁਰੂ ਸਾਹਿਬਾਨ ਜੀ ਕਿਰਪਾ ਕਰਨ, ਇਹਨਾਂ ਬਚਨਾਂ ਦੀ ਅਸੀਂ ਕਮਾਈ ਕਰਕੇ ਆਪਣਾ ਲੋਕ ਸੁਖੀਆ ਪਰਲੋਕ ਸੁਹੇਲਾ ਬਣਾ ਸਕੀਏ। ਵਿਚਾਰਾਂ ਕਰਦਿਆਂ ਤੋਂ ਹੋਈਆਂ ਬੇਅੰਤ ਭੁੱਲਾਂ ਦੀ ਖਿਮਾ ਬਖਸ਼ਣਾ ਜੀ। ਫਤਿਹ ਬੁਲਾ ਕਰਕੇ ਅਰਦਾਸ ਵਿੱਚ ਜੁੜਨਾ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।